फिर डेढ़ साल पुत मंजे च पिया रहा, इलाज बहुत कराया ना बचा पुत। हाँ पुत मजबूरी करवा देंदी है, आप कहने भी हक की कमाई कर गए आप खागे भी आए हैं, बच्चे भी है, चलो मैनू आए रहा मैं शूगर है, शूगर करके भी चल मैं कह दिनी हाँ भी चल आपकी दवाई बूटी जोकरे पैसे कढ गए कि नहीं। पति का की कारोबार सी आंटी? उन्होंने को पुत गड्डिया सी चला सीगा, तो दूसरा कैंसल हो गया सीगा। हाँ जी बेटे भी कि महाराज आपका कि दुकान बना ला मैं भी वधिया दस। हाँ जी जो दस बंद जिम्मे बहा के रोटी खवाव बस वधिया शौक नाल बस मैं एवं चुको मैं ना उत्थे झाड़ू मारी जावा कोई बाई आ गया तो मैं क्या बाई भी मैनू बहुत शर्म आई मैं झाड़ू सट्टता थले मैनू आता कमलीए अगर जिन्हें की शर्म वो फुट गए करम उदू बाद फिर मैं आई रह गया भी नहीं बई भी मेहनत ही करनी बाली वधिया होंगी है भी एवं शर्म सुरम तो कहदी है। सत श्री अकाल, रोजाना स्पोक्समैन टीवी देख रहे हो तुसी, मैं हाँ तुहाडे नाल आकांक्षा। हर बार तुहाडे लई कोई ना कोई इंस्पिरेशनल स्टोरी लैके हाजिर होनी आ, ते अज भी इस तरह की एक स्टोरी तुहानू दसन जा रहे हैं। कहानी दसांगे पाल कौर दी। पाल कौर जो कि बठिंडा दे रहन वाले ने और बठिंडा दे सिविल हस्पताल दे बाहर खाने दी रेहड़ी लगाउंदे ने, परौंठे अते चाह वेचते ने आंटी। और कहानी कुछ इन्हां दी इस तरह है कि बहुत चंगा परिवार हुंदा सी, ट्रांसपोर्टर हुंदे सी इन्हां दे पति, पर एक अजिहा समा आउंदा है बीमारी जकड़ लैंदी है इन्हां दे पति नूं, कैंसर दे नाल जूझते ने, फिर लंबे जिहड़े ट्रीटमेंट तो बाद इलाज तो बाद उन्हां दा देहांत हो जाता है और जिहड़ा कम हुंदा इन्हां दे पति दा ठप हो जाता है। पर आंटी जिहड़े सीगे इन्होंने यही सोचा कि मैं कदे किसी तो मंग के नहीं खाना, बच्चे भी ने आंटी दे, बेटी है, मुंडे भी ने, पर उन्हां तो मंग के खाण दे विच इन्होंने गुरेज किया और अपना काम शुरू किया घर तो बाहर निकल के। एक अजिही मेला जिन्होंने कदे घर के बाहर पैर नहीं सी रखिया और अज वह सिविल हस्पताल के बाहर खाने की रेहड़ी लगाते हैं, साढ़े नाल मौजूद ने गलबात करते हैं इन्हों। बहुत बहुत स्वागत है आंटी रोजाना स्पोक्स। नमस्ते विक्टर, की हाल है? ठीक हो? ठीक है बेटे, ठीक है, बहुत वधिया वधिया जी। तुहानू काफ़ी समय तो देखते दे आंटी, तुसी सवेरे इत्थे आ जाने हो, खाना खिलाने हो काफ़ी लोगों को, तो किस तरह मतलब जिंदगी दे विच किद्दां इन्ना संघर्ष भरा जिहड़ा समा आ गया तो तुहानू रेहड़ी लगानी पै गई? मैनू ये भी पता लग्या कि बहुत अच्छे परिवार तो तुसी। पुत मजबूरी करवा देंदी है, आप कहने भी हक की कमाई कर गए आप खागे भी आए हैं, बच्चे भी है, चलो मैनू आए रहा मैं शूगर है, शूगर करके भी चल मैं कह दिनी हाँ भी चल आपकी दवाई बूटी जोकरे पैसे कढ गए कि नहीं, आपदे कोई परिवार दे चलो वधिया चली जाता पुत, परिवार चली जाता पुत, वधिया टाइम पास करी जाने वधिया, किसी के वांझे नहीं चलते आप। हाँ जी आए तुहाडे पति का की कारोबार सी आंटी? उन्होंने को पुत गड्डिया सी चला सीगा, तो दूसरा कैंसल हो गया सीगा। हाँ जी बेटे पहले तो पुत ब्लड कैंसल हो गया, फिर उन्होंने हड्डी कैंसल हो गया। अच्छा। हाँ बिच बीमारियां बीमारियां लगी गई, फिर डेढ़ साल पुत मंजे च पिया रहा, इलाज बहुत कराया ना बचा पुत। हाँ हाँ अपना सीगा मोगे सीगा। हाँ जी उतो इतें आ गए से, इत काम धंधा करता सी ना, इत रह लग गए, फिर कैंसल हो गया, तो पता ही नहीं सी भी ऐ होगा, मुड़ के डेथ होगी पुत। साल ये 2010 दी है, अज मैं लगता 12-13 साल हो गए। ਤੁਸੀਂ ਦੱਸ ਰਹੇ ਸੀ ਘਰ ਜਿਹੜਾ ਆਪਣਾ ਘਰ ਸੀ ਉਹ ਵੀ ਵਿਕ ਗਿਆ, ਤੇ ਹੁਣ ਕਿੱਥੇ ਰਹਿੰਦੇ ਹੋ ਤੁਸੀਂ?
ਆਪਦਾ ਹੁਣ ਪੁੱਤ ਆਪਦਾ ਘਰ ਹਾਂ 50 ਗਾ ਜਗ੍ਹਾ ਲੈ ਕੇ ਪਾਇਆ ਤੇ ਨਾਲ ਕੌਣ ਕੌਣ ਰਹਿੰਦਾ ਆਂਟੀ ਤੁਹਾਡੇ ਬੇਟੇ ਆ ਮੇਰੇ ਜੀ ਬੇਟੇ ਆ ਹਾਂਜੀ ਤੇ ਬੇਟੇ ਨਹੀਂ ਤੁਹਾਡੇ ਨਾਲ ਹੱਥ ਬਟਾਉਂਦੇ ਆ ਜਿਸ ਤਰ੍ਹਾਂ ਤੁਸੀਂ ਵੀ ਹੁਣ ਬੁਢਾਪੇ ਵੱਲੋਂ ਔਰ ਤੁਸੀਂ ਦੱਸਿਆ ਕਿ ਮੈਂ ਸ਼ੂਗਰ ਦੀ ਮਰੀਜ਼ ਆ ਖੁਦ ਵੀ ਤਾਂ ਤੁਸੀਂ ਇਹ ਕੰਮ ਕਰਦੇ ਹੋ ਖੁਦ ਹੁਣ ਆਏ ਆ ਪੁੱਤ ਬੇਟੇ ਛੋਟੇ ਛੋਟੇ ਮੈਂ ਵਿਆਹ ਤੇ ਮੈਂ ਉਹਨਾਂ ਤੇ ਬੋਝ ਨਹੀਂ ਬਣਨਾ ਚਾਹੁੰਦੀ ਮੈਨੂੰ ਬਹੁਤ ਬੰਦੇ ਇਸ ਤਰ੍ਹਾਂ ਕਹਿੰਦੇ ਵੀ ਤੂੰ ਇਸ ਤਰ੍ਹਾਂ ਵੀ ਕਰਦੀ ਆ ਕੰਮ ਮੈਂ ਕਹਿ ਦਿੰਦੀ ਹਾਂ ਬਾਈ ਵੀ ਮੈਂ ਬੋਝ ਨਹੀਂ ਬਣਨਾ ਮੇਰੇ ਬੱਚੇ ਨਿਆਣੇ ਆ ਵੀ ਆਪਾਂ ਬੋਝ ਨਹੀਂ ਬਣਦੇ ਆਪਦਾ ਕਰਨਾ ਖਾਣਾ ਹੈ ਨਾ ਆਏ ਆ ਪੁੱਤ ਮੈਨੂੰ ਹੁਣ ਮੈਨੂੰ ਐਂ ਰਹਿੰਦਾ ਵੀ ਕਿਤੇ ਮਹਾਰਾਜ ਆਪਦਾ ਕਿਤੇ ਦੁਕਾਨ ਬਣਾ ਲਾ ਮੈਂ ਵੀ ਵਧੀਆ ਦਸ ਹਾਂਜੀ ਜੋ ਦਸ ਬੰਦਿਆਂ ਨੂੰ ਜਿਵੇਂ ਬਾਹ ਕੇ ਰੋਟੀ ਖਵਾਵਾਂ ਬਸ ਵਧੀਆ ਸ਼ੌਂਕ ਨਾਲ ਬਸ ਮੈਨੂੰ ਆਏ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਆਪਣਾ ਰੈਸਟੋਰੈਂਟ ਖੋਲ੍ਹਣਾ ਹਾਂ ਹਾਂਜੀ ਹਾਂਜੀ ਰੱਬ ਤੋਂ ਦੁਆ ਤਾਂ ਇਹੀ ਹੈ ਮੇਰੀ ਵੀ ਕਿਤੇ ਕੋਈ ਕੰਮ ਕਰਾਂ ਆਪਦਾ ਕਰਾਂ ਹੁਣ ਕਈ ਵਾਰੀ ਮਨ ਦੇ ਵਿੱਚ ਐਂ ਜੇ ਹੋ ਜਾਂਦਾ ਵੀ ਰੇਹੜੀ ਲਾਉਂਦੀ ਹਾਂ ਮੈਂ ਇੱਥੇ ਪਰਸੋਂ ਚੌਥੇ ਮੇਰਾ ਬਾਈ ਆਇਆ ਸੀਗਾ ਅਤੇ ਉਹਦੇ ਕੋਲ ਵੀ ਮੈਂ ਕਹਿਣ ਲੱਗ ਗਈ ਮੈਂ ਕਿਹਾ ਬਾਈ ਮੈਨੂੰ ਸੰਗ ਬਹੁਤ ਲੱਗਦੀ ਹੈ ਵੀ ਮੇਰੇ ਮਨ ਦੇ ਵਿੱਚ ਉਹ ਮੇਰੇ ਨਾਲ ਵਿਚਾਰ ਅੱਧਾ ਘੰਟਾ ਬੈਠਾ ਰਿਹਾ ਗੱਲਾਂ ਕਰੀ ਗਿਆ ਸੀ ਮੈਨੂੰ ਕਹਿੰਦਾ ਵੀ ਤੂੰ ਨਾ ਪਾ ਲਓ ਵੀ ਆਏ ਨਹੀਂ ਕਰੀ ਤਾਂ ਆਪਦੇ ਕੰਮ ਦਾ ਕਾਹਦਾ ਗਾ ਮੈਂ ਕਿਹਾ ਬਾਈ ਕਈ ਵਾਰੀ ਮੇਰੇ ਮਨ ਜੇ 'ਚ ਆਉਂਦਾ ਗਾ ਵੀ ਕਿਤੇ ਵੀ ਕੋਈ 10 ਗਜ਼ ਜਗ੍ਹਾ ਹੀ ਬਣ ਜੇ ਮੇਰੀ ਰੋਡ 'ਤੇ ਵੀ ਲੈ ਕੇ ਵੀ ਕਿਤੇ ਮੈਂ ਦੁਕਾਨ ਕਰ ਲਾਂ ਐਂ ਜੇ ਰਹਿੰਦਾ ਪੁੱਤ ਹੁਣ ਮਨ 'ਚ ਪਹਿਲਾਂ ਜਦੋਂ ਤੁਹਾਡੇ ਪਤੀ ਹੁੰਦੇ ਸੀਗੇ ਤਾਂ ਉਹ ਉਦੋਂ ਤੁਸੀਂ ਕਦੇ ਵੀ ਨਹੀਂ ਕੋਈ ਕੰਮ ਕਰਨਾ ਨਾ ਨਹੀਂ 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 ਪੁੱਤ ਨਹੀਂ ਉਹ ਜਾਣ ਹੀ ਨਹੀਂ ਦਿੰਦਾ ਸੀਗਾ ਮੈਨੂੰ ਨਾ ਹੀ ਅਸੀਂ ਜਾਂਦੇ ਸੀ ਵਧੀਆ ਸੀ ਵਾਹਿਗੁਰੂ ਦਾ ਦਿੱਤਾ ਸਭ ਕੁਛ ਸੀਗਾ ਘਰ ਬਾਰ ਸੀ ਚੱਲ ਆਪਦਾ ਰਹੀ ਜਾਂਦੇ ਸੀਗੇ ਐਂ ਸੀਗਾ ਕਿਵੇਂ ਹੌਸਲਾ ਕਿਵੇਂ ਜੁਟਾਇਆ ਕਿ ਘਰੋਂ ਬਾਹਰ ਨਿਕਲ ਕੇ ਇਸ ਤਰ੍ਹਾਂ ਸੜਕ ਦੇ ਕੰਡੇ 'ਤੇ ਤੁਸੀਂ ਰੇਹੜੀ ਲਗਾ ਰਹੇ ਹੋ ਐਂ ਆ ਪੁੱਤ ਹੌਸਲਾ ਤਾਂ ਵੀ ਆਪੇ ਪਰਮਾਤਮਾ ਦੇ ਦਿੰਦਾ ਹੌਸਲਾ ਬੇਟੇ ਪਰਮਾਤਮਾ ਐਂ ਦੇ ਦਿੰਦਾ ਵੀ ਜਦੋਂ ਕਿਸੇ ਵੀ ਜਨਾਨੀ ਆ ਕੋਈ ਵੀ ਜਨਾਨੀ ਆ ਮੈਂ ਇੱਥੋਂ ਵੱਜਾ ਵੀ ਉਹਦੇ ਮਨ ਦੇ ਵਿੱਚ ਇਸ ਤਰ੍ਹਾਂ ਹੋ ਜੇ ਘਟਨਾ ਤਾਂ ਉਹਦੇ ਮਨ ਦੇ ਵਿੱਚ ਪੂਰਾ ਦਿਲ ਵੱਜ ਜਾਂਦਾ ਬੰਦੇ ਦਾ ਫਿਰ ਪਰਮਾਤਮਾ ਹੀ ਹੌਸਲਾ ਦੇ ਦਿੰਦਾ ਵਾਹਿਗੁਰੂ ਵੀ ਚੱਲ ਆਪਾਂ ਹੁਣ ਕੰਮ ਕਰੀਏ ਕੰਮ ਕਰਕੇ ਵਧੀਆ ਆਪਦਾ ਵੀ ਕੰਮ ਕਰਕੇ ਮਿਹਨਤ ਕਰਕੇ ਹੱਕ ਦੀ ਅਤੇ ਖਾਗੇ ਆਪਦਾ ਵਧੀਆ ਰੱਖੇ ਐਂ ਰਹਿੰਦਾ ਪੁੱਤ ਮੈਨੂੰ ਹੁਣ ਤੁਸੀਂ ਕੀ ਕੁਛ ਬਣਾਉਂਦੇ ਹੋ ਆਪਣੇ ਹੱਥਾਂ ਨਾਲ ਸਾਰਾ ਤਿਆਰ ਕਰ ਹਾਂਜੀ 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 ਪਰੌਂਠਾ ਰੋਟੀ ਚਾਹ ਪਾਣੀ ਸਾਰਾ ਆਪਦੇ ਹੱਥਾਂ ਨਾਲ ਹੀ ਬਣਾਉਂਦੇ ਹਾਂ ਸਵੇਰੇ ਇੱਥੇ ਆ ਕੇ ਬਣਾਉਂਦੇ ਹਾਂ ਆਪਦੇ ਮੈਂ 6:30 ਵਜੇ ਆ ਜਾਂਦੀ ਹਾਂਜੀ ਹਾਂ 5:30 ਵਜੇ ਉੱਠ ਖੜ੍ਹਦੇ ਹਾਂ ਨਹਾ ਧੋ ਕੇ 6:30 ਵਜੇ ਘਰੋਂ ਚੱਲ ਪੈਂਦੇ ਹਾਂ ਹਾਂ ਕੋਈ ਖਾਸ ਕੋਈ ਸਬਜ਼ੀ ਬਣਾਉਂਦੇ ਹੋ ਰੋਜ਼ ਅਲੱਗ ਅਲੱਗ ਬਣਾਉਂਦੇ ਹੋ ਕਿ ਰੋਜ਼ ਅਲੱਗ ਅਲੱਗ ਹੁੰਦੀ ਹੈ ਐਂ ਇੱਕ ਸਬਜ਼ੀ ਨਹੀਂ ਹੁੰਦੀ ਕਿ ਮੇਰੇ ਕੋਲ ਨਿੱਤ ਅਲੱਗ ਅਲੱਗ ਹੀ ਹੁੰਦੀ ਆ ਸ਼ਾਮੀ ਦਾਲ ਕੇ ਕਿਤੇ ਕਿਸੇ ਸਬਜ਼ੀ ਨਹੀਂ ਖਵਾਈ ਆਪਾਂ ਕੱਲ੍ਹ ਨੂੰ ਕੁਛ ਹੁੰਦਾ ਕੱਲ੍ਹ ਨੂੰ ਸਵੇਰੇ ਕੁਛ ਹੁੰਦਾ ਇਸ ਤਰ੍ਹਾਂ ਬਣਾਉਂਦੇ ਆਪਾਂ ਕਿੰਨੇ ਕੁ ਆਂਟੀ ਤੁਹਾਡੀ ਵਿਕਰੀ ਹੋ ਜਾਂਦੀ ਹੈ ਤੁਹਾਡੇ ਕੋਲ ਵਧੀਆ ਗਾਹਕ ਆ ਜਾਂਦੇ ਹਾਂ ਹਾਂਜੀ ਹਾਂਜੀ ਵਧੀਆ ਆ ਜਾਂਦੇ ਆ ਕਈ ਮੈਨੂੰ ਕਹਿ ਦਿੰਦੇ ਆ ਕਹਿੰਦੇ ਉਹ ਹਸਪਤਾਲ ਕੋਲ ਤੂੰ ਆਂਟੀ ਲਾ ਲਾ ਉੱਥੇ ਜਿਹੜੀ ਉੱਥੇ ਤੇਰਾ ਵਧੀਆ ਕੰਮ ਚੱਲੂਗਾ ਮੈਂ ਕਿਹਾ ਨਹੀਂ ਮੇਰੇ ਕਰਮ ਇੱਥੇ ਆ ਜਾਣਗੇ ਜਿੰਨਾ ਮੇਰੀ ਨਸੀਬ 'ਚ ਲਿਖਿਆ ਇੱਥੇ ਪਰਮਾਤਮਾ ਦੇ ਦੂਗਾ ਮੈਨੂੰ ਵੀ ਮੈਂ ਘਬਰਾਉਂਦੀ ਨਹੀਂ ਗੀ ਕੁਛ ਨਹੀਂ ਹੁੰਦਾ ਅਤੇ ਬਹੁਤ ਵਧੀਆ ਕੰਮ ਚੱਲਦਾ ਪੁੱਤ ਮੇਰਾ ਤੁਹਾਨੂੰ ਇੱਥੇ ਕੋਈ ਰੇਹੜੀ ਲਗਾਉਣ ਦੇ ਵਿੱਚ ਕੋਈ ਸਮੱਸਿਆ ਤਾਂ ਨਹੀਂ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਤੁਹਾਡੇ ਤੋਂ ਹਫ਼ਤਾ ਜਾਂ ਮਹੀਨਾ ਤਾਂ ਨਹੀਂ ਵਸੂਲਿਆ ਜਾਂਦਾ ਨਾ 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 ਕੁਛ ਨਹੀਂ ਕੋਈ ਨਹੀਂ ਮੈਨੂੰ ਕੁਛ ਨਹੀਂ ਕਹਿੰਦਾ ਆ ਕੇ ਕੋਈ ਵੀ ਐਵੇਂ ਕਹਿਦਾ ਕੋਈ ਪਰੇਸ਼ਾਨ ਨਹੀਂ ਕਰਦਾ ਮੈਨੂੰ ਵਧੀਆ ਰੱਖਦਾ ਆਪਦਾ ਕਿੰਨੇ ਵਜੇ ਤੱਕ ਰਹਿੰਦੇ ਹੋ ਆਂਟੀ ਤੁਸੀਂ 7:30 ਵਜੇ ਤੱਕ ਰਹਿੰਦੇ ਹਾਂਜੀ ਉਦੋਂ ਬਾਅਦ ਫਿਰ ਮੇਰੇ ਕੋਲ ਲਾਈਟ ਲੂਟ ਦਾ ਸਾਧਨ ਨਹੀਂ ਆ ਫਿਰ ਮੈਂ ਚੱਲੀ ਜਾਂਦੀ ਹਾਂ ਵੀ ਫਿਰ ਮੈਨੂੰ ਐਂ ਹੁੰਦਾ ਵੀ ਲਾਈਟ ਨਹੀਂ ਤਾਂ ਫਿਰ ਪੁੱਤ ਫਿਰ ਖਾਣਾ ਖੁਣਾ ਔਖਾ ਵਾ ਐਂ ਹੋ ਜਾਂਦਾ ਇਸ ਤਰ੍ਹਾਂ ਤੁਸੀਂ ਇੱਕ ਔਰਤ ਹੋ ਹੈ ਨਾ ਔਰਤ ਨੂੰ ਕੋਈ ਵੀ ਕੰਮ ਕਰਨਾ ਹੈ ਬਾਹਰ ਨਿਕਲ ਕੇ ਤਾਂ ਪਰੇਸ਼ਾਨੀਆਂ ਤਾਂ ਆਉਂਦੀਆਂ ਹੀ ਨੇ ਚਾਹੇ ਉਹਦੀ ਉਮਰ ਛੋਟੀ ਹੈ ਚਾਹੇ ਵੱਡੀ ਉਮਰ ਹੈ ਤਾਂ ਜਿੱਦਾਂ ਤੁਸੀਂ ਇੱਥੇ ਖੜ੍ਹੇ ਹੁੰਦੇ ਹੋ ਕਦੇ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਤਾਂ ਨਹੀਂ ਤੁਹਾਨੂੰ ਆਈ ਕਿਸੇ ਵੱਲੋਂ ਜਾਂ ਕਦੇ ਕਿਸੇ ਨੇ ਤੁਹਾਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਨਹੀਂ ਪੁੱਤ ਨਹੀਂ ਨਹੀਂ ਕੋਈ ਨਹੀਂ ਮੇਰੇ ਇਸ ਤਰ੍ਹਾਂ ਦਾ ਕਿਤੇ ਵੀ ਕੋਈ ਨਹੀਂ ਹੋਈ ਗੱਲ ਇੰਨੇ ਮੇਰੇ ਕੋਲ ਕਸਟਮਰ ਆ ਜਾਂਦੇ ਆ ਕਦੇ ਵੀ ਨਹੀਂ ਮੈਂ ਆਪ ਵਧੀਆ ਬੋਲਦੀ ਹਾਂ ਪੁੱਤ ਜਾਂ ਕਿਸੇ ਨੂੰ ਬਾਈ ਕਹੇ ਤਾਂ ਕੋਈ ਨਹੀਂ ਮੈਨੂੰ ਕੁਛ ਵੀ ਕਹਿੰਦਾ ਐਵੇਂ ਆਪਾਂ ਵਧੀਆ ਨਹੀਂ ਕਹਿੰਦਾ ਮਿਹਨਤ ਕਰਦੇ ਹਾਂ ਪੁੱਤ ਮਿਹਨਤ ਕਰਕੇ ਆਪਾਂ ਖਾਂਦੇ ਹਾਂ ਕੋਈ ਕੁਛ ਨਹੀਂ ਕਹਿੰਦਾ ਮੈਨੂੰ ਸਭ ਮੇਰੀ ਇੱਜ਼ਤ ਕਰਦੇ ਆ ਵੀ ਵਧੀਆ ਚੱਲ ਆਪਦਾ ਕਰਦੇ ਹਾਂ ਖਾਂਦੇ ਹਾਂ ਆਪਦਾ
ਵੀ ਕਿਸੇ ਦੇ ਮੂਹਰੇ ਹੱਥ ਨਹੀਂ ਟੱਟਦੇ ਬਹੁਤ ਵਧੀਆ ਪਾਲਕੁਰ ਮੈਨੂੰ ਐਂ ਕਹਿ ਦਿੰਦੇ ਪੁੱਤ ਆ ਕੇ ਸਾਰੇ ਹਾਂ ਜਿਹੜਾ ਕੋਈ ਇੱਕ ਵਾਰੀ ਆ ਜਾਂਦਾ ਜਦੋਂ ਫਿਰ ਇੱਥੇ ਆਉਂਦਾ ਕੋਈ ਮੈਨੂੰ ਮਿਲ ਕੇ ਜਾਂਦੇ ਆ ਹਾਲ ਚਾਲ ਪੁੱਛ ਕੇ ਜਾਂਦੇ ਵੀ ਤੂੰ ਠੀਕ ਹੈ ਮੈਂ ਕਹਿ ਦਿੰਦੀ ਹਾਂ ਬਾਈ ਠੀਕ ਹੈ ਮੈਂ ਵੀ ਪੁੱਛ ਲੈਂਦੀ ਹਾਂ ਗਾਂ ਵੀ ਤੁਸੀਂ ਤੁਹਾਡਾ ਪਰਿਵਾਰ ਸਹੀ ਹੈ ਬਾਈ ਕਹਿੰਦੇ ਹਾਂ ਵਧੀਆ ਬਾਈ ਐਂ ਕਹਿ ਦਿੰਦੇ ਆ ਮੈਨੂੰ ਕਦੇ ਨਹੀਂ ਇਸ ਤਰ੍ਹਾਂ ਦੀ ਅੜ ਚਲਾਈ ਆਪਾਂ ਕਿਉਂ ਕੱਗੇ ਪੁੱਤ ਕਿਸੇ ਨੂੰ ਕਿ ਨਹੀਂ ਬਹੁਤ ਵੀ ਇਸ ਤਰ੍ਹਾਂ ਸਾਰੇ ਆਉਂਦੇ ਰਹਿੰਦੇ ਮੇਰੇ ਕੋਲ ਕੋਈ ਨਹੀਂ ਮੈਨੂੰ ਕੁਛ ਵੀ ਕਹਿੰਦਾ ਉਹ ਕਹਿ ਦਿੰਦੇ ਆ ਵੀ ਵਧੀਆ ਰੋਟੀ ਪਾਣੀ ਬਹੁਤ ਵਧੀਆ ਹੁੰਦਾ ਘਰ ਵਰਗਾ ਹੁੰਦਾ ਆਂਟੀ ਹਾਂਜੀ ਇਹ ਕਹਿੰਦੇ ਤਾਂ ਉਦੋਂ ਜਦੋਂ ਤੁਹਾਡੇ ਪਤੀ ਬਿਮਾਰ ਹੋ ਗਏ ਸੀ ਤਾਂ ਕਿੰਨਾ ਖਰਚਾ ਉਹਨਾਂ ਤੇ ਫਿਰ ਉਹਨਾਂ ਦੀ ਬਿਮਾਰੀ ਤੇ ਆਇਆ ਉਹ ਤੇ ਤਾਂ ਪੁੱਤ ਸਾਰਾ ਕੁਝ ਹੀ ਵੇਚ ਕੇ ਲਾਤਾ ਸੀ ਉਹਦੇ ਕੋ ਇਹ ਤਾਂ ਦੁਬਾਰਾ ਜ਼ਿੰਦਗੀ ਪੁੱਤ ਬਣਾਈ ਆ ਹਾਂ ਵੀ ਆਪਦਾ ਹਾਂ ਕਮਾ ਕਮਾ ਕੇ ਕੁਛ ਵੀ ਨਹੀਂ ਰਿਹਾ ਪੁੱਤ ਸਾਡੇ ਕੋਲੇ ਤਾਂ ਉਦੋਂ ਬਸ ਮੈਨੂੰ ਤਾਂ ਐਂ ਸੀ ਵੀ ਚੱਲ ਜਿਉਂਦਾ ਰਹਿ ਜੇ ਤੇ ਚੱਲ ਦੱਸ ਰਹੇ ਹੋ ਵੀ 10 ਸਾਲ ਹੋ ਗਏ ਉਹਨਾਂ ਦੀ ਦੇਹਾਂਤ ਨੂੰ ਤੇ ਰੇੜੀ ਤੁਸੀਂ 3 ਸਾਲਾਂ ਤੋਂ ਲਗਾਉਣ ਲੱਗੇ ਹੋ ਤਾਂ ਇਦੋਂ ਪਹਿਲਾਂ ਫਿਰ ਕੋਈ ਹੋਰ ਕੰਮ ਵੀ ਕੀਤਾ ਫਿਰ ਪਹਿਲਾਂ ਕਰਦੀ ਸੀ ਬੇਟੇ ਪਹਿਲਾਂ ਮੈਂ ਪਛਾਲ 'ਚ ਲੱਗੀ ਰਹੀ ਹਾਂ ਕਿੰਨਾ ਟਾਈਮ ਹੀ ਇੱਥੇ ਲਾਇਆ 10 ਸਾਲ ਮੈਂ ਹਾਂਜੀ ਉੱਥੇ ਝਾੜੂ ਪੋਚਾ ਲਾਉਂਦੀ ਸੀਗੀ ਹਾਂਜੀ ਸਾਫ਼ ਸਫਾਈ ਸੀਗੀ ਕਰਦੀ ਉੱਥੋਂ ਫਿਰ ਮੈਂ ਹਟ ਗਈ 6 ਦਿਨਾਂ ਬਾਅਦ ਫਿਰ ਮੈਂ ਰੇੜੀ ਲਾ ਲਈ ਹਾਂਜੀ ਕਿਉਂ ਬੇਟੇ ਤੈਨੂੰ ਪਤਾ ਆਪਣਾ ਕਮੇਟੀਆਂ ਜਿਹੀਆਂ ਪਾਈ ਬੈਠੀ ਸੀਗੀ ਫਿਰ ਮੈਨੂੰ ਲੱਗਣਾ ਕਰਨਾ ਪਿਆ ਵਿਚਾਰੀ ਮੇਰੀ ਬੇਟੀ ਮੈਨੂੰ ਬਹੁਤ ਕਹੇ ਵੀ ਨਾ ਕਰ ਮੰਮੀ ਮੈਂ ਕਿਹਾ ਨਹੀਂ ਪੁੱਤ ਫਿਰ ਆਪਣੇ ਤੇ ਸਿਰ ਕਰਜ਼ਾ ਚੜ ਜੂਗਾ ਫਿਰ ਹਾਂ ਉਹ ਤਾਂ ਪੁੱਤ ਫਿਰ ਉਹ ਜਦੋਂ ਕਹਿੰਦੇ ਆਸਟ੍ਰੇਲੀਆ ਕਹਿੰਦੇ ਸੀਗੇ ਹਾਂਜੀ ਇਹ ਕਹਿੰਦੇ ਹੁੰਦੇ ਸੀਗੇ ਤੇਰਾ ਅੰਕਲ ਕਹਿੰਦਾ ਆਪਾਂ ਗੁੜੀਆਂ ਨੂੰ ਤਾਂ ਬਾਹਰ ਹੀ ਘੱਲਾਂਗੇ ਵੀ ਚੱਲ ਵਧੀਆ ਉੱਧਰ ਰਹਿ ਪੂਗੀ ਅਤੇ ਚੱਲ ਕਹਿੰਦਾ ਅਸੀਂ ਕੰਮ ਕਰਿਆ ਕਰਾਂਗੇ ਉਹ ਤਾਂ ਰੱਬ ਨੇ ਸਾਰਾ ਕੁਛ ਹੀ ਦੂੜਾ ਕਰਤਾ 3 ਸੀਗੀਆਂ 2 ਤਾਂ ਉਹਦੇ ਹੁੰਦੇ ਵੇਚਤੀਆਂ ਸੀਗੀਆਂ 1 ਫਿਰ ਬਾਅਦ 'ਚ ਵੇਚਤੀ ਪੁੱਤ ਉਹ ਮੁੰਡੇ ਨੇ ਚਲਾਈ ਨਹੀਂ ਬਸ ਵੇਚਤੀ ਸੀਗੀ ਫਿਰ ਐਂ ਹੋ ਜਾਂਦਾ ਪੁੱਤ ਬੇਟਿਆਂ ਵੱਲੋਂ ਕਿਸ ਤਰ੍ਹਾਂ ਦੀ ਸਪੋਰਟ ਹੈ ਤੁਹਾਨੂੰ ਬੇਟੇ ਤਾਂ ਪੁੱਤ ਹਾਂਜੀ ਨਾਲ ਹੀ ਰਹਿੰਦੇ ਆ ਬੇਟੇ ਵਿਚਾਰੇ ਮੈਨੂੰ ਕੁਛ ਨਹੀਂ ਆਉਂਦੇ ਗੇ ਐਵੇਂ ਕਹਿਦਾ ਮੈਨੂੰ ਕਦੇ ਨਹੀਂ ਕੁਛ ਵੀ ਕਿਹਾ ਉਹਨਾਂ ਨੇ ਵੀ ਮੰਮੀ ਕੰਮ ਕਰਕੇ ਨਹੀਂ ਕਰ ਪਰ ਮੇਰੇ ਮਨ ਨੂੰ ਐਂ ਰਹਿੰਦਾ ਗਾ ਪੁੱਤ ਵੀ ਫਿਰ ਗਰੀਬ ਹੈਗੇ ਆ ਸ਼ਹਿਰ 'ਚ ਰਹਿੰਦੇ ਆ ਕਿੱਥੋਂ ਪੂਰਾ ਕਰ ਲਾਂਗੇ ਆਪਾਂ ਆਪ ਨੂੰ ਆਉਂਦੀ ਆ ਹੈ ਐਂ ਹੋ ਜਾਂਦਾ ਪੁੱਤ ਮੈਂ ਦੇਖ ਰਹੀ ਸੀ ਕਿ ਸਾਰਾ ਕੰਮ ਤੁਸੀਂ ਆਪ ਹੀ ਕਰ ਰਹੇ ਸੀਗੇ ਅਤੇ ਮਤਲਬ ਤੁਸੀਂ ਇਕੱਲੇ ਹੀ ਸਾਰਾ ਕੰਮ ਕਰਦੇ ਹੋ ਇੱਥੇ ਹਾਂਜੀ ਇਕੱਲੇ ਕਰ ਲੈਂਦੇ ਹਾਂ ਕਈ ਵਾਰੀ ਮੇਰੀ ਸਿਸਟਰ ਆ ਜਾਂਦੀ ਆ ਭੈਣ ਮੇਰੀ ਉਹ ਕਰਵਾ ਦਿੰਦੇ ਨਾਲ ਹੈਲਪ ਕਰਾਉਂਦੇ ਰਹਿੰਦੇ ਆ ਦੋਨੇ ਕਰਦੀਆਂ ਰਹਿੰਦੀਆਂ ਚੱਲ ਨਾਲੇ ਦੁੱਖ ਸੁੱਖ ਨਾਲੇ ਟਾਈਮ ਪਾਸ ਕਰੀ ਜਾਂਦੇ ਰਹਿੰਦੇ ਪੁੱਤ ਐਂ ਹੋ ਜਾਂਦਾ ਆਂਟੀ ਆਪਣੇ ਸਮਾਜ 'ਚ ਬਹੁਤ ਅਜਿਹੀਆਂ ਮਹਿਲਾਵਾਂ ਨੇ ਜਿਹੜੀਆਂ ਕੁਛ ਕਰਨਾ ਚਾਹੁੰਦੀਆਂ ਨੇ ਪਰ ਕਈ ਕਾਰਨਾਂ ਕਰਕੇ ਉਹ ਘਰ ਦੇ ਵਿੱਚ ਹੀ ਰਹਿ ਜਾਂਦੀਆਂ ਨੇ ਤਾਂ ਤੁਸੀਂ ਕੀ ਉਹਨਾਂ ਨੂੰ ਕੋਈ ਮੈਸੇਜ ਖਾਸ ਆਪਣੇ ਵੱਲੋਂ ਦੇਣਾ ਚਾਹੁੰਦੇ ਹੋਵੋਗੇ ਉਹਨਾਂ ਔਰਤਾਂ ਨੂੰ ਜਿਹੜੀਆਂ ਕੁਛ ਕਰਨਾ ਚਾਹੁੰਦੀਆਂ ਨੇ ਤੁਹਾਡੇ ਤੇ ਵਕਤ ਪਿਆ ਪਰ ਉਸ ਤੋਂ ਬਾਅਦ ਵੀ ਤੁਸੀਂ ਖੜੇ ਹੋਗੇ ਆਪਣੇ ਪੈਰਾਂ ਤੇ ਸਟੈਂਡ ਹੋਗੇ ਤਾਂ ਅੱਜ ਤੁਸੀਂ ਜਿਸ ਤਰ੍ਹਾਂ ਮੈਨੂੰ ਦੱਸਿਆ ਕਿ 1000, 1200, 1500 ਤੱਕ ਤੁਸੀਂ ਰੋਜ਼ ਦਾ ਕਮਾ ਲੈਂਦੇ ਹੋ ਔਰ ਅੰਤ ਵਿੱਚ ਤੁਹਾਨੂੰ ਦਿਨ ਦੇ ਅੰਤ ਵਿੱਚ ਇਹ ਤਾਂ ਤੁਹਾਨੂੰ ਖੁਸ਼ੀ ਹੁੰਦੀ ਹੋਣੀ ਵੀ ਇਹ ਮੇਰੀ ਮਿਹਨਤ ਦੀ ਕਮਾਈ ਹੈ ਹਾਂਜੀ ਹਾਂਜੀ ਐਂ ਰਹਿੰਦਾ ਵੀ ਮਿਹਨਤ ਦੀ ਕਮਾਈ ਹੈ ਹੱਕ ਦੀ ਕਮਾਈ ਹੈ ਵਧੀਆ ਆਪਦਾ ਮਿਹਨਤ ਕਰਦੇ ਆ ਵਧੀਆ ਰਹਿੰਦੇ ਆ ਹਾਂਜੀ ਬਸ ਮੈਂ ਤਾਂ ਇਹੀ ਕਹਿੰਦੀ ਹਾਂ ਸਾਰੀਆਂ ਭੈਣਾਂ ਨੂੰ ਵੀ ਕੰਮ ਹੀ ਕਰਨਾ ਚਾਹੀਦਾ ਮਿਹਨਤ ਕਰਨੀ ਚਾਹੀਦੀ ਹੈ ਹੌਸਲਾ ਰੱਖਣਾ ਚਾਹੀਦਾ ਜੇ ਹੌਸਲੇ ਹੀ ਤੋੜ ਦਾਂਗੇ ਫਿਰ ਪੁੱਤ ਕੀ ਰਹੂਗਾ ਕੋਲੇ ਕੁਛ ਨਹੀਂ ਰਹਿੰਦਾ ਫਿਰ ਕਿਉਂਕਿ ਕੰਮ ਕੋਈ ਵੀ ਹੈ ਛੋਟਾ ਵੱਡਾ ਨਹੀਂ ਹੁੰਦਾ ਨਹੀਂ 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 ਐਵੇਂ ਜੇ ਮੈਂ ਨਾ ਉੱਥੇ ਝਾੜੂ ਮਾਰੀ ਜਾਵਾਂ ਕੋਈ ਬਾਈ ਆ ਗਿਆ ਅਤੇ ਮੈਂ ਕਿਹਾ ਬਾਈ ਵੀ ਮੈਨੂੰ ਬਹੁਤ ਸ਼ਰਮ ਆਈ ਮੈਂ ਝਾੜੂ ਸੁੱਟ ਤਾ ਥੱਲੇ ਮੈਨੂੰ ਆਂਦਾ ਕਮਲੀਏ ਜਿਹਨੇ ਕੀਤੀ ਸ਼ਰਮ ਉਹਦੇ ਫੁੱਟ ਗਏ ਕਰਮ ਉਦੋਂ ਬਾਅਦ ਤਾਂ ਫਿਰ ਮੈਨੂੰ ਐਂ ਹੀ ਰਹਿ ਗਿਆ ਵੀ ਨਹੀਂ ਬਾਈ ਵੀ ਮਿਹਨਤ ਹੀ ਕਰਨੀ ਬਾਹਲੀ ਵਧੀਆ ਹੁੰਦੀ ਆ ਵੀ ਐਵੇਂ ਸ਼ਰਮ ਸੁਰਮ ਤਾਂ ਕਾਹਦੀ ਆ ਹਾਂ ਫਿਰ ਨਹੀਂ ਆਪਾਂ ਮਿਹਨਤ ਕਰੀਏ ਹੱਕ ਦੀ ਕਮਾਈ ਕਰਦੇ ਹਾਂ ਪੁੱਤ ਆਪਾਂ ਹੱਕ ਦੀ ਕਮਾਈ ਕਰਦੇ ਹਾਂ ਅਤੇ ਚੱਲ ਆਪਦੇ ਘਰ ਜਾ ਵੜਦੇ ਹਾਂ ਸਵੇਰੇ ਫਿਰ ਆ ਜਾਂਦੇ ਇੱਥੇ ਐਂ ਨਹੀਂ ਬਹੁਤ ਬਹੁਤ ਸ਼ੁਕਰੀਆ ਆਂਟੀ ਗੱਲਬਾਤ ਕਰਨ ਲਈ ਤੇ ਸਾਡੇ ਨਾਲ ਇਹ ਪਾਲ ਕੌਰ ਜੀ ਸਨ ਜੋ ਕਿ ਬਠਿੰਡਾ ਦੇ ਸਿਵਲ ਹਸਪਤਾਲ ਦੇ ਬਾਹਰ ਖਾਣੇ ਦੀ ਰੇੜੀ ਲਗਾਉਂਦੇ ਨੇ ਔਰ ਜਿਸ ਤਰ੍ਹਾਂ ਦੱਸਿਆ ਆਂਟੀ ਨੇ ਕਿ ਇਹਨਾਂ ਦੇ ਪਤੀ ਨੂੰ ਬਿਮਾਰੀ ਨੇ ਜਕੜ ਲਿਆ ਔਰ ਉਸ ਤੋਂ ਬਾਅਦ ਕਿਸ ਤਰ੍ਹਾਂ ਜਿਹੜਾ ਘਰ ਸੀ ਇਹਨਾਂ ਦਾ ਘਰ ਵੀ ਵਿਗਿਆ ਔਰ ਗੱਡੀਆਂ ਜਿਹੜੀਆਂ ਸੀ ਉਹ ਵੀ ਵਿਕ ਗਈਆਂ ਕਿਉਂਕਿ ਇਲਾਜ ਜਿਹੜਾ ਹੈ ਕੈਂਸਰ ਦਾ ਕਰਵਾਉਣਾ ਪਿਆ ਔਰ
उस तो बाद भी जिहड़े आंटी ने अपने पैरां ते खड़े होए, उस तो पहलां कदे भी जदों इन्हां ने पति जांदे सी कदे घर तो बाहर पैर तक नहीं सी रखिया, पर अज जिहड़ा है अपने पैरां ते संपूर्ण तौर ते खड़े ने और एक सेध ने साडे समाज दे विच उहनां तमाम महिलावां दे लई जिहड़ियां सोचदियां ने कि असीं बाहर जाके नहीं कुछ कर सकते, क्योंकि काम कोई भी छोटा वड्डा नहीं हुंदा, हर एक इंसान नूं अपने पैरां ते खड़ा होना लाजमी है। बठिंडा तो रोजाना स्पोक्समैन टीवी दे लई आकांक्षा सक्सेना।